इंज खाली नहीं हम करना, मैं विच ही रखनी जो देन लगना है ना गर्म कर करके देखो खाली पई की करती मैं क्या पकाओ तैयार करो विच ही रहना भाई ने को कुछ नहीं होगा करते नींबू पाने नहीं नींबू नहीं जोड़े किसी नहीं जोड़े जो लान लगते उदो एक नींबू नहीं जोड़ो नींबू जोड़ लो ना मेहमान आए चोर रखे जाना चोरे होंगे पता भी नहीं बड़ी गल बनाए पत्थर लग गया एक भरागा हो पे एक भरागा है पे कितने जे नींबू भाई वो नींबू इन्हों कहा जी कोई नींबू पे होने जी नींबू जोड़ने भी आ जी सानू चाहिए ना जोड़ना भी आ जी नींबू ये उत्ते ग्रिल दे उत्ते ही निचोड़ी वो तो साइड तो जमा हाँ मेरे उस्तादे मोहतरम ने भाई उन्होंने मैंने दसे ही कौन ना पुछ लो उन्होंने नींबू नहीं जे निचोड़िया ਉਹਦਾ ਕੀ ਕਰੀਏ ਉਹ ਵੇਖਦਾ ਹੁਣ ਮੈਂ ਆਨਾ ਵੀ ਪੰਜ ਛੇ ਧਿਆਨ ਨਹੀਂ ਕਰਦੇ ਮੈਂ ਨਾ ਉਹਨਾਂ ਚਾਹੀਦਾ ਤਨਵੀਰ ਛੁਰੀ ਇੱਥੇ ਹੈ ਜੇ ਕਿਧਰੇ ਜਾਂ ਯਾਰ ਅੱਬੂ ਕੋਲ ਛੁਰੀ ਲਾ ਦੇ ਲਿਆ ਛੁਰੀ ਇਹ ਤੇ ਨਹੀਂ ਕੋ ਦੋ ਨਾਲ ਦਾ ਪਾਏ ਨਾ ਕਹਤੇ ਕਰਦੇ ਇਹ ਕਰਦੇ ਨੇ ਜਿਹੜੇ ਹੱਥਾਂ ਨਾਲ ਜੋੜੇ ਨੇ ਨਾ ਉਹ ਭਾਈ ਦੇ ਨਾਲ ਲਵੋ ਉਹ ਕੈਚਅਪ ਓਏ ਮੈਂ ਤੇ ਕੱਟਣੇ ਨੇ ਨਾ ਭਾਈ ਹਾਂਜੀ ਸਾਡੀ ਇਹ ਪੀਸ ਤਿਆਰ ਕੀਤੇ ਮੈਂ ਨਾ ਜੇ ਕੋਈ ਬਾਹਰ ਘਰ ਉਹ ਆਪਣੀ ਮਰਜ਼ੀ ਨਾਲ ਕਰ ਜੀ नींबू निचोड़ी आ यार ट्रे चुके मेरे वाले बकरिया वो भेजी रहते भी मैं कढ़न लगा हाँ चलो कल नींबू चाहिए कपड़ा ऐसी है काला जी थोड़ा थोड़ा नींबू बड़े पाए कुछ इन्ने एक पूर हो तैयार करते हैं
ਇਹ ਪਾ ਦਿਆਂ ਉੱਤੇ ਧੂੜ ਦੇ ਸਾਰਾ ਉਹ ਧੂੜ ਦੇ ਉੱਤੇ ਧੂੜ ਕੇ ਇਹਨਾਂ ਨੂੰ ਇੱਕ ਵਾਰੀ ਫੈਂਟਾ ਲਾ ਘੁਮਾ ਨੇ ਉਹ ਥੱਲੇ ਜਾਣੇ ਤੇ ਚੋਲ ਲਿਓ ਉਹ ਦੁਆਰ ਭਾਈ ਨਾ ਕਿਹਨੂੰ ਪਾਣੀ ਲੋ ਦੇ ਪਾਣੀ ਦੇ ਉਹਦੇ ਨਾਲ मैं बताया मेरे को नाल कोई सेवा बनी हमने को हर काट दिया तनवीर भाई लिंबू और किथे जे छुरी आ यार काट दे दो तीन और भला यार वेले बंदियां दी तुसी वीडियो बनाई जांदे हो आज जो लिंबू निचोड़ उदों बनाया ਉਹ ਤੇ ਫਾਇਦਾ ਹੀ ਹੋਣਾ ਜਿਹੜੇ ਖਾਂਦੇ ਨੇ ਉਹਨਾਂ ਨੂੰ ਬਣਾਓ आगे कोई है जोर लगने वाला काम है जोर हों जाता देखो मेरा सा मेन था ਇਹ ਜਿਹੜੇ ਨੇ ਨਾ ਜਿਹੜੇ ਮੈਂ ਲਿਆਇਆ ਉਹਨਾਂ ਨੂੰ ਮਸਾਲਾ ਲੱਗਾ ਹੈ ਮੈਂ ਉਹ ਸੁੱਟ ਦਿੱਤੇ ਨੇ ਸਿਰਫ ਫਰਾਈ ਹੋਣੇ ਨੇ ਚਲੋ ਇਹਨਾਂ ਨਾਲ ਪਾਣੀ ਪਾ ਕੇ ਕਰਦਾ ਹੈ ਭਾਈ ਬੜੇ ਨੇ ਇਹ ਬਹੁਤ ਇੱਥੇ ਨਾ ਪੀਕ ਸੀ ਪਈ ਕਿਧਰੇ ਕੀ ਭਾਅ ਹੈ ਇੱਕ ਡੱਬਾ ਖੋਲ ਕੇ ਨਾ ਇਹਦੇ ਹੀ ਪਾਣਾ ਹੈ ਉਹਦਾ ਭਾਈ ਨਿੰਬੂ ਬੜੇ ਪਏ ਜੇ ਆ ਪਏ ਨੇ ਨਿੰਬੂ ਭਾਈ ਨੂੰ ਸਾਰੇ ਕਿੰਨਾ ਪਾ ਦੇਣੇ ਮੈਂ ਫਿਰ ਇੰਨੀ ਓਪਨ ਹੀ ਨਹੀਂ ਇਹਨਾਂ ਨਹੀਂ ਫਰਕ ਪੈਂਦਾ ਪਰ ਇਹ ਰੱਖਿਆ ਜਿਹਨੂੰ ਪਿੱਛੇ ਬੜਾ ਕੁਝ ਨਹੀਂ ਲੱਗਾ ਇਹਦੇ ਉੱਤੇ ਨਾ ਝਾੜਿਆ ਜੋ ਪਿੱਛੇ ਘੱਟਾ ਬੜਾ ਸਾਰਾ ਵਿੱਚ ਆ ਗਿਆ ਏਡੇ ਵੀ ਨਾਨ ਚੋੜੋ ਵਿੱਚ ਕੋਈ ਥੋੜਾ ਬਹੁਤਾ ਆਉਂਦਾ ਤੇ ਆਉਂਦਾ ਨੇੜੇ ਕਰੋ ਮੈਂ ਲਾ ਲੈਣਾ ਪਾਓ ਜੀ ਇੱਕ ਗਲਾਸ ਪਾਣੀ ਦਾ ਹੋਰ ਇਕੱਠੇ ਕਰ ਲਓ ਇੰਨੇ ਕਿਲੋ ਚਲਾਕੀ ਕਰੋ ਐਸ ਭਾਈ ਨਾ ਬੰਦ ਕਰ ਦਿਓ ਤੇ ਗੈਸ ਦੇ ਸਾਰੇ ਘਰ ਗਿਆ ਜਦੋਂ ਬਾਅਦ ਵਿੱਚ ਕਿਹੜੇ ਕਿਹੜੇ ਨਵੀਂ ਜਿਹੜਾ ਲਵਾ ਦੇਣਾ ਤੇ ਦੇਈਓ ਸਾਫ ਮੰਡੀ ਆ ਸਾਰਿਆਂ आपको बनाओ मैं आपको ट्रांसफर कर दूंगा पापा के नंबर पे गाड़ी में नहीं बैठता है आपका थोड़े दोस्त लगा आप अजी अली आप ਆਪਣੀ ਆਪਣੀ ਸੀਟ ਤੇ ਬੈਠੇ ਰਹੋ ਉਹ ਚੀਜ਼ ਮਿਲੇਗੀ ਜਿਹੜਾ ਸੀਟ ਤੇ ਛੱਡ ਕੇ ਟੁਰ ਗਿਆ ਉਹਦੀ ਵਾਰੀ ਖਤਮ ਹੋ ਜਾਣੀ चले हम मोटा ਆਪਾਂ ਸੀਟ ਖਰਾਬ ਹੋ ਜਾਣੀ ਤੁਹਾਡੀ